एवरग्रीन कैंडिड सीरीज पंजाबी व्याकरण अते लेख रचना भाग चौथा। ਭਾਸ਼ਾ ਅਤੇ ਵਿਆਕਰਣ। ਖਿਡੌਣੇ ਲਓ ਖਿਡੌਣੇ, ਖਿਡੌਣੇ ਲਓ ਖਿਡੌਣੇ, ਖਿਡੌਣੇ ਲਓ ਖਿਡੌਣੇ। ਅੰਕਲ, ਇਹ ਕਾਰ ਕਿੰਨੇ ਦੀ ਹੈ? ਇਹ ਕਾਰ 10 ਰੁਪਏ ਦੀ ਹੈ। ਦੇਖਿਆ ਤੁਸੀਂ, ਅੰਕੁਰ ਤੇ ਖਿਡੌਣੇ ਵਾਲਾ ਇੱਕ ਦੂਜੇ ਦੀ ਗੱਲ ਬੋਲ ਕੇ ਤੇ ਸੁਣ ਕੇ ਸਮਝ ਰਹੇ ਹਨ। ਇਸ ਦਾ ਅਰਥ ਇਹ ਹੋਇਆ ਕਿ ਅਸੀਂ ਬੋਲ ਕੇ ਆਪਣੀ ਗੱਲ ਦੂਜਿਆਂ ਨੂੰ ਸਮਝਾ ਸਕਦੇ ਹਾਂ ਅਤੇ ਸੁਣ ਕੇ ਦੂਜਿਆਂ ਦੀ ਗੱਲ ਸਮਝ ਸਕਦੇ ਹਾਂ। ਨੀਰਜ ਦੀ ਮਾਤਾ ਜੀ ਨੇ ਪਰਚੀ ਤੇ ਕੁਝ ਸਮਾਨ ਲਿਖ ਕੇ ਦਿੱਤਾ ਤੇ ਖਰੀਦ ਕੇ ਲਿਆਉਣ ਨੂੰ ਕਿਹਾ। ਨੀਰਜ ਜਦੋਂ ਦੁਕਾਨ ਤੇ ਗਿਆ ਤਾਂ ਦੁਕਾਨਦਾਰ ਨੇ ਪਰਚੀ ਪੜ੍ਹ ਕੇ ਸਮਾਨ ਨੀਰਜ ਨੂੰ ਦਿੱਤਾ। ਇਸ ਦਾ ਅਰਥ ਇਹ ਹੋਇਆ ਕਿ ਅਸੀਂ ਲਿਖ ਕੇ ਆਪਣੀ ਗੱਲ ਦੂਜਿਆਂ ਨੂੰ ਸਮਝਾ ਸਕਦੇ ਹਾਂ ਅਤੇ ਪੜ੍ਹ ਕੇ ਦੂਜਿਆਂ ਦੀ ਗੱਲ ਸਮਝ ਸਕਦੇ ਹਾਂ। ਪਸ਼ੂ ਪੰਛੀ ਵੀ ਕਈ ਤਰ੍ਹਾਂ ਦੀਆਂ ਆਵਾਜ਼ਾਂ ਕੱਢ ਕੇ ਆਪਣੇ ਭਾਵ ਦੱਸਣ ਦੀ ਕੋਸ਼ਿਸ਼ ਕਰਦੇ ਹਨ, ਪਰ ਇਸ਼ਾਰਿਆਂ ਜਾਂ ਜਾਨਵਰਾਂ ਦੀਆਂ ਆਵਾਜ਼ਾਂ ਨੂੰ ਭਾਸ਼ਾ ਨਹੀਂ ਆਖ ਸਕਦੇ। ਜਿਸ ਸਾਧਨ ਰਾਹੀਂ ਮਨੁੱਖ ਆਪਣੇ ਮਨ ਦੇ ਭਾਵ ਅਤੇ ਵਿਚਾਰ ਇੱਕ ਦੂਜੇ ਨਾਲ ਸਾਂਝੇ ਕਰਦਾ ਹੈ, ਉਸ ਨੂੰ ਬੋਲੀ ਜਾਂ ਭਾਸ਼ਾ ਆਖਿਆ ਜਾਂਦਾ ਹੈ। ਪਰ ਇਹ ਭਾਸ਼ਾ ਕਦੋਂ ਤੋਂ ਸ਼ੁਰੂ ਹੋਈ? ਭਾਸ਼ਾ ਦੀ ਉਤਪਤੀ। ਜਦੋਂ ਮਨੁੱਖ ਧਰਤੀ ਤੇ ਆਇਆ ਤਾਂ ਉਸ ਕੋਲ ਨਾ ਤਾਂ ਬੋਲਣ ਦੀ ਸ਼ਕਤੀ ਸੀ ਅਤੇ ਨਾ ਹੀ ਸੋਚਣ ਦੀ। ਹੌਲੀ-ਹੌਲੀ ਉਸ ਦੇ ਦਿਮਾਗ ਦਾ ਵਿਕਾਸ ਹੋਇਆ। ਉਹ ਆਪਣੀ ਗੱਲ ਸਮਝਾਉਣ ਲਈ ਜੀਵਾਂ ਵਾਂਗ ਚੀਕਾਂ ਮਾਰਨ ਲੱਗਾ ਜਾਂ ਅਸਪਸ਼ਟ ਜਿਹੀਆਂ ਆਵਾਜ਼ਾਂ ਕੱਢਣ ਲੱਗਾ। ਸਮਾਂ ਪਾ ਕੇ ਇਹੋ ਆਵਾਜ਼ਾਂ ਬੋਲੀ ਦਾ ਰੂਪ ਧਾਰਨ ਕਰ ਗਈਆਂ। ਭਾਸ਼ਾ ਜਾਂ ਬੋਲੀ ਦੀਆਂ ਕਿਸਮਾਂ। ਭਾਸ਼ਾ ਦੋ ਪ੍ਰਕਾਰ ਦੀ ਹੁੰਦੀ ਹੈ, ਮੌਖਿਕ ਜਾਂ ਬੋਲਚਾਲ ਦੀ ਭਾਸ਼ਾ ਅਤੇ ਲਿਖਤੀ ਜਾਂ ਸਾਹਿਤਕ ਭਾਸ਼ਾ। ਮੌਖਿਕ ਜਾਂ ਬੋਲਚਾਲ ਦੀ ਭਾਸ਼ਾ। ਬੋਲ ਕੇ ਆਪਣੇ ਮਨ ਦੇ ਵਿਚਾਰ ਇੱਕ ਦੂਜੇ ਨੂੰ ਪ੍ਰਗਟ ਕਰਨਾ ਬੋਲਚਾਲ ਦੀ ਭਾਸ਼ਾ ਖਵਾਉਂਦਾ ਹੈ। ਇਹ ਆਮ ਲੋਕਾਂ ਦੀ ਭਾਸ਼ਾ ਹੁੰਦੀ ਹੈ। ਇਸ ਉੱਤੇ ਕਿਸੇ ਖਾਸ ਇਲਾਕੇ ਦਾ ਅਸਰ ਹੁੰਦਾ ਹੈ। ਇਹ ਵਿਆਕਰਣ ਦੇ ਨਿਯਮਾਂ ਵਿੱਚ ਬੱਝੀ ਨਹੀਂ ਹੁੰਦੀ ਅਤੇ ਨਾ ਹੀ ਬਹੁਤ ਸ਼ੁੱਧ ਹੁੰਦੀ ਹੈ। ਤੁਹਾਡੇ ਘਰ ਕੌਣ ਆਇਆ ਹੈ? ਮੇਰਾ ਵੱਡਾ ਵੀਰ ਤੇ ਉਸਦੀ ਵਹੁਟੀ ਆਏ ਨੇ। ਦੇਖਿਆ ਤੁਸੀਂ, ਦੋਨੋਂ ਹੀ ਤੁਹਾਡੇ ਦੀ ਜਗ੍ਹਾ ਤੁਹਾਡੇ, ਵੱਡਾ ਦੀ ਜਗ੍ਹਾ ਵੱਡਾ ਤੇ ਵਹੁਟੀ ਦੀ ਜਗ੍ਹਾ ਵਹੁਟੀ ਸ਼ਬਦ ਬੋਲ ਰਹੇ ਹਨ। ਇਹ ਸ਼ਬਦ ਕਿਸੇ ਖਾਸ ਇਲਾਕੇ ਦਾ ਅਸਰ ਪ੍ਰਗਟ ਕਰ ਰਹੇ ਹਨ।